ਲਾ ਕੇ ਬੈਟਰੀ ਤੇ ਜਾ ਸਕਦਾ, ਪੈਟਰੋਲ ਤੋਂ ਇਲਾਵਾ ਜਾਂ ਬੈਟਰੀ ਤੋਂ ਇਲਾਵਾ ਚੀਜ਼ ਚੱਲ ਹੀ ਕੋਈ ਨਹੀਂ ਸਕਦੀ। यार क्या ना पता नहीं ਉਹ ਜਾਂ ਤੇ ਚਾਰਜ ਲੇਵਰ ਤੋਂ ਜਾਂ ਬਗੈਰ ਚੱਲ ਨਹੀਂ ਜਾ ਸਕਦੀ ਜਾਂ ਬਿਜਲੀ ਉਹ ਦੇਖੋ ਹੋਇਆ ਕਿਹਾ ਮੈਂ ਇੱਕ ਬਹੁਤ ਖੜਾ ਤਾਰ ਰੁਪਿਆ ਬਮਾਨ ਹੋ ਗਿਆ 500 ਰੁਪਿਆ ਲਵਾਂਗੇ। लेकिन ये ट्राला है, वो ट्राली नहीं, ये ट्राला है। यार बढ़ाई देना समान 9 दिनों